ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਬ੍ਰਹਮ ਗਿਆਨੀ ਕੋਲ ਸਾਰਿਆਂ ਦੀ ਅੱਖ ਵਿੱਚ ਪਾਉਣ ਵਾਲਾ ਨਾਮਦਾਰੂ ਹੁੰਦਾ ਹੈ, ਕਿਉਂਕਿ ਬ੍ਰਹਮ ਗਿਆਨੀ ਨੇ ਆਤਮ ਰਸ ਨੂੰ, ਭਾਵ ਬ੍ਰਹਮ ਗਿਆਨ ਨੂੰ, ਆਤਮਾ ਦੇ ਗਿਆਨ ਨੂੰ ਜਾਣਿਆ ਹੁੰਦਾ ਹੈ। ਇਸ ਕਰਕੇ ਉਹ ਸਾਰਿਆਂ ਦੀ ਅੱਖਾਂ ਦਾ ਜਿਹੜਾ ਸੂਤਕ ਹੈਗਾ, ਜਿਹੜਾ ਬੁੱਧੀ ਵਿੱਚ ਅਗਿਆਨਤਾ ਹੈਗੀ ਆ, ਭਾਵ ਉਸਦਾ ਨਿਵਾਰਨ ਕਰਨ ਵਾਲਾ ਹੁੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹੋਏ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਹੁਣ ਸਭਨਾ ਕੀ ਰੇਣਕਾ ਦਾ ਮਤਲਬ ਇੱਥੇ ਇਹ ਨਹੀਂ ਹੈ ਕਿ ਕਿਸੇ ਦੇ ਪੈਰਾਂ ਦੀ ਧੂੜ ਬਣਨਾ ਹੈ। ਹੁਣ ਜਿਹੜੀ ਗੁਰਬਾਣੀ ਵਿੱਚ ਰੇਣੂਕਾ ਕਿਹਾ ਗਿਆ ਹੈ ਜਾਂ ਧੂੜ ਕਿਹਾ ਗਿਆ ਹੈ, ਉਹ ਸੱਚ ਦੇ ਗਿਆਨ ਨੂੰ ਕਿਹਾ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਮ ਸੰਤਨ ਕੀ ਰੇਨ ਪਿਆਰੇ ਹਮ ਸੰਤਨ ਕੀ ਸਰਨਾ, ਭਾਵ ਅਸੀਂ ਸੰਤਾਂ ਦੀ ਰੇਨ ਹਾਂ, ਭਾਵ ਜਿਹੜਾ ਸੰਤਾਂ ਨੇ ਸਾਨੂੰ ਗਿਆਨ ਦਿੱਤਾ ਹੈ, ਅਸੀਂ ਉਹਦੇ ਪਿੱਛੇ ਚੱਲਦੇ ਹਾਂ, ਇਸ ਕਰਕੇ ਉਹਨਾਂ ਦੀ ਸ਼ਰਨ ਵਿੱਚ ਹੈ। ਜੇ ਆਪਾਂ ਹੁਕਮ ਦੇ ਪਿੱਛੇ ਚੱਲਦੇ ਹਾਂ, ਹੁਕਮ ਵਿੱਚ ਚੱਲਦੇ ਹਾਂ, ਤਾਂ ਹੁਕਮ ਦੀ ਸ਼ਰਨ ਵਿੱਚ ਆ। ਇਸ ਤਰ੍ਹਾਂ ਹਮ ਸੰਤਾਂ ਦੀ ਰੇਣ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਤੱਦਾ ਧੂਰ ਪਨੀਤ ਤੇਰੇ ਜਨਮਾਂ, ਧਨ ਤੇਉ ਜੇ ਰੁਚ ਇਹ ਮਨਵਾ, ਭਾਵ ਸੰਤਾਂ ਦੀ ਜਿਹੜੀ ਪਨੀਤ ਧੂੜੀ ਕੀ ਹੁੰਦੀ ਹੈਗੀ ਆ। ਪਨੀਤ ਧੂੜੀ ਜਿਹੜੀ ਸੰਤਾਂ ਦਾ ਉਪਦੇਸ਼, ਗੁਰਬਾਣੀ ਵਿੱਚ ਜਿਹੜਾ ਉਪਦੇਸ਼ ਦਿੱਤਾ ਗਿਆ ਹੈ, ਇਹ ਪਨੀਤ ਹੈਗਾ। ਤੇ ਧਨ ਹੈਗੇ ਉਹ ਜਿਹੜੇ ਇਸ ਉਪਦੇਸ਼ ਨੂੰ ਸੁਣ ਕੇ, ਮੰਨ ਕੇ ਇਸ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਨ। ਇਸ ਤਰ੍ਹਾਂ ਇਹ ਜਿਹੜੀ ਇਹਨੂੰ ਰੇਨ ਵੀ ਕਿਹਾ ਹੈ, ਧੂੜ ਵੀ ਕਿਹਾ ਹੈ। ਹੁਣ ਜਦੋਂ ਕੋਈ ਵੀ ਗਿਆਨ ਬੋਲਦਾ ਹੈ ਜਾਂ ਦੱਸਦਾ ਹੈ, ਤਾਂ ਉਹ ਹਵਾ ਦੇ ਵਿੱਚ ਹੀ ਉਹ ਬੋਲ ਕੇ ਦੱਸਿਆ। ਇਸ ਕਰਕੇ ਪਵਨ ਨੂੰ ਗੁਰੂ ਵੀ ਕਿਹਾ ਗਿਆ ਹੈ। ਹੁਣ ਪਵਨ ਦੇ ਵਿੱਚ ਜਿਹੜਾ ਗਿਆਨ ਹੈ ਉਹ ਗੁਰੂ ਹੈ। ਹੁਣ ਇਸ ਤਰ੍ਹਾਂ ਜਿਹੜੀ ਪਵਨ ਦੇ ਵਿੱਚ ਜਿਹੜੀ ਸੰਤ ਨੇ ਰੇਨ ਕਹਿ ਲਓ ਜਾਂ ਧੂੜ ਕਹਿ ਲਓ, ਗਿਆਨ ਦੇ ਰੂਪ ਵਿੱਚ ਛੱਡੀ ਹੈ ਜਾਂ ਬੋਲੀ ਹੈ, ਉਹਨੂੰ ਰੇਨ ਕਿਹਾ ਹੈ। ਹੋਰ ਇੱਥੇ ਕੋਈ ਪੈਰਾਂ ਦੀ ਧੂੜੀ ਦੀ ਮਤਲਬ ਨਹੀਂ ਹੈਗਾ। ਜਦੋਂ ਆਪਾਂ ਜਿਹੜੇ ਅਰਥ ਸਰੀਰਾਂ ਤੇ ਟਿਕਾ ਦਿੱਤੇ, ਤਾਂ ਲੋਕਾਂ ਨੇ ਸੰਤਾਂ ਦੇ ਪੈਰਾਂ ਨੂੰ ਧੋਣ ਕੇ ਪੀਣਾ ਸ਼ੁਰੂ ਕਰ ਦਿੱਤਾ, ਜਾਂ ਸੰਤਾਂ ਦੇ ਆ ਜਿਹੜੇ ਸੋ ਕਾਲਡ ਸੰਤ ਹੈਗਾ, ਉਹਨਾਂ ਦੇ ਪੈਰਾਂ ਦੀ ਧੂੜ ਚੱਕ ਕੇ ਲੋਕ ਮੱਥੇ ਤੇ ਲਾਈ ਜਾਂਦੇ ਆ। ਤੇ ਇਹ ਜਿਹੜਾ ਹੈਗਾ, ਇਹ ਮਨਮਤ ਜਿਹੜੀ, ਜਦੋਂ ਆਪਾਂ ਗੁਰਬਾਣੀ ਨੂੰ ਨਾ ਸਮਝ ਕਰਕੇ ਜੋ ਅੱਖਾਂ ਨਾਲ ਦਿਖਦਾ ਹੈਗਾ, ਉਹਨੂੰ ਸੰਤ ਨਹੀਂ ਕਿਹਾ ਗਿਆ ਹੈ। ਸੰਤ ਅਸਲ ਵਿੱਚ ਜਿਹੜਾ ਅੰਦਰ ਵਾਲਾ ਹੈਗਾ, ਜਿਹੜਾ ਬੋਲਦਾ ਹੈਗਾ, ਜਿਹੜਾ ਸੁਣਦਾ ਹੈਗਾ, ਜਿਹੜਾ ਦੇਖਦਾ ਹੈਗਾ, ਉਹਨੂੰ ਕਿਹਾ ਗਿਆ ਹੈਗਾ। ਹੁਣ ਜੇ ਤਾਂ ਉਸਦੇ ਹਿਰਦੇ ਵਿੱਚ ਸ਼ਾਂਤੀ ਹੈਗੀ ਆ ਆਪਣੇ ਅੰਦਰ, ਤਾਂ ਉਹ ਸੰਤ ਹੈਗਾ। ਪਰ ਉਹ ਦਿਖਦੇ ਸਰੀਰ ਨੂੰ ਨਹੀਂ ਕਹਿੰਦੇ ਹੈਗੇ। ਪਰ ਆਪਾਂ ਨੇ ਤਾਂ ਇਹ ਗਲਤੀ ਕੀਤੀ ਹੈ ਕਿ ਪਹਿਰਾਵਾ ਹੀ ਦੇਖ ਕੇ ਆਪਾਂ ਉਹਨੂੰ ਸੰਤ ਮੰਨ ਲੈਂਦੇ ਹਾਂ ਕਿ ਮੈਨੂੰ ਸੰਤਾਂ ਵਾਲਾ ਪਹਿਰਾਵਾ ਪਾਇਆ ਹੈ। ਇਸ ਤਰ੍ਹਾਂ ਇਹ ਸ਼ਬਦ ਰੇਣ, ਧੂਰੀ, ਚਰਨ, ਇਹ ਸ਼ਬਦ ਜਿਹੜੇ ਆਏ ਹਨ, ਇਹ ਨਾਮ ਵਾਸਤੇ ਆਏ ਹਨ, ਜਾਂ ਕਹਿ ਲਓ ਕਿ ਆਪਾਂ ਨੂੰ ਜੇ ਜ਼ਿਆਦਾ ਨਹੀਂ ਪਤਾ ਤੇ ਗੁਰਬਾਣੀ ਦੇ ਉਪਦੇਸ਼ ਲਈ ਆਏ ਹਨ। ਕਿਉਂਕਿ ਜਦੋਂ ਬਚਨ ਆਉਂਦਾ ਹੈ, ਗੁਰ ਕੇ ਚਰਨ ਧੋਏ ਧੋਏ ਪੀਵਾਂ, ਹੁਣ ਇਹਦਾ ਮਤਲਬ ਇਹ ਥੋੜ੍ਹਾ ਕਿ ਕਿਸੇ ਸਾਧ ਦੇ ਚਰਨ ਧੋ ਕੇ ਪੀਣਾ ਹੈਗਾ। ਇਸ ਦਾ ਮਤਲਬ ਹੈ ਜੋ ਗੁਰਬਾਣੀ ਵਿੱਚ ਉਪਦੇਸ਼ ਹੈ, ਉਸਨੂੰ ਵਾਰ-ਵਾਰ ਸਮਝਣਾ ਹੈਗਾ ਕਿ ਕੀ ਇਹਦਾ ਮਤਲਬ ਇਹੀ ਹੈ ਜੋ ਮੈਨੂੰ ਸਮਝ ਆ ਰਿਹਾ ਹੈ। ਇਸ ਕਰਕੇ ਕਿਹਾ ਗਿਆ ਕਿ ਸਭ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਜੇ ਕੋਈ ਗੁਰਬਾਣੀ ਦੀ ਵਿਚਾਰ ਕਰਦਾ ਹੈ, ਤਾਂ ਉਹਦੇ ਵਿੱਚ ਜਿਹੜਾ ਗਿਆਨ ਹੈਗਾ, ਉਹ ਹਮੇਸ਼ਾ ਹੀ ਨਵਾਂ ਮਿਲਣਾ ਚਾਹੀਦਾ, ਅੱਗੇ ਤੋਂ ਅੱਗੇ ਮਿਲਣਾ ਚਾਹੀਦਾ ਹੈ। ਪਰ ਉਹ ਤਾਂ ਹੀ ਸੰਭਵ ਹੈਗਾ ਜੇ ਗੁਰਬਾਣੀ ਨੂੰ ਨਹੀਂ, ਗੁਰਬਾਣੀ ਤੋਂ ਸਮਝਣ ਦੀ ਕੋਸ਼ਿਸ਼ ਕਰੇ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ,
ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਭਾਵ ਸੇਵਕ ਸਿੱਖ ਜਿਹੜਾ ਵੀ ਗੁਰਬਾਣੀ ਨੂੰ ਮੰਨਦਾ ਹੈ ਉਹ ਸਮਝਣ ਲਈ ਆਉਂਦਾ ਹੈਗਾ, ਪਰ ਉਹ ਤਾਂ ਗਾਵਿਆ ਜਾਂ ਸੁਣਿਆ ਉਸ ਦਾ ਥਾਂ ਪੈਂਦਾ ਹੈ, ਭਾਵ ਉਸ ਵਿੱਚ ਬਰਕਤ ਪੈਦਾ ਹੁੰਦੀ ਹੈ ਜਾਂ ਉਸ ਨੂੰ ਅੱਗੇ ਤੋਂ ਅੱਗੇ ਸਮਝ ਆਉਂਦੀ ਹੈ। ਜਿਸ ਨੇ ਜਿਹੜੀ ਸੱਚ ਦੇ ਗਿਆਨ ਦੀ ਜੋ ਗਿਆਨ ਉਪਦੇਸ਼ ਨੂੰ ਮਿਲਿਆ ਹੈ ਉਹਨੂੰ ਸੱਚ ਸੱਚ ਕਰਕੇ ਮੰਨਿਆ ਹੈਗਾ। ਜੇ ਮੰਨਿਆ ਨਹੀਂ ਹੈ ਤਾਂ ਕੋਈ ਸਤਿਕਾਰ ਨਹੀਂ ਹੈ। ਜਿਵੇਂ ਕਿ ਤੁਸੀਂ ਸੁਣਿਆ ਹੋਵੇਗਾ ਤੇ ਕਿੰਨੀਆਂ ਸਤਿਕਾਰ ਕਮੇਟੀਆਂ ਬਣੀਆਂ ਫਿਰਦੀਆਂ ਹਨ, ਪਰ ਸਤਿਕਾਰ ਦਾ ਮਤਲਬ ਕੀ ਹੈਗਾ? ਪਹਿਲਾਂ ਤਾਂ ਸਤਿਕਾਰ ਕਮੇਟੀਆਂ ਨੂੰ ਇਹ ਨਹੀਂ ਪਤਾ ਕਿ ਸਤਿਕਾਰ ਦਾ ਮਤਲਬ ਕੀ ਹੁੰਦਾ ਹੈ। ਸਤਿਕਾਰ ਦਾ ਮਤਲਬ ਸੱਚ ਦੀ ਕਾਰ, ਸੱਚ ਦਾ ਹੁਕਮ। ਜੇ ਆਪਾਂ ਹੁਕਮ ਨੂੰ ਮੰਨ ਨਹੀਂ ਰਹੇ ਤਾਂ ਕਾਹਦੀ ਸਤਿਕਾਰ ਦੀਆਂ ਗੱਲਾਂ ਕਰਦੇ ਹਨ। ਇਸ ਕਰਕੇ ਜਿਹੜਾ ਸਤਿਕਾਰ ਹੈਗਾ, ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹ 'ਤੇ ਚੱਲਦੇ ਹਾਂ ਤਾਂ ਸਤਿਕਾਰ ਹੈ। ਜਿਵੇਂ ਕਿ ਕੋਈ ਟੀਚਰ ਦਾ, ਜੇ ਟੀਚਰ ਨੇ ਕੋਈ ਗੱਲ ਕਹੀ ਹੈ ਚੰਗੀ ਭਲੇ ਵਾਸਤੇ ਅਤੇ ਜੇ ਉਹ ਮੰਨਦਾ ਨਹੀਂ ਤਾਂ ਫਿਰ ਉਹ ਟੀਚਰ ਨੂੰ ਜਿੰਨੇ ਮਰਜ਼ੀ ਹਾਏ ਹੈਲੋ ਕਰੇ ਜਾਂ ਉਹਨੂੰ ਪੈਰੀਂ ਹੱਥ ਲਾਵੇ ਤਾਂ ਉਹਦਾ ਸਤਿਕਾਰ ਨਹੀਂ ਹੈ, ਸਗੋਂ ਕਿ ਉਹਦੀ ਉਲੰਘਣਾ ਹੈ। ਇਸੇ ਤਰ੍ਹਾਂ ਜੇ ਗੁਰਬਾਣੀ ਨੂੰ ਆਪਾਂ ਮੰਨਦੇ ਨਹੀਂ, ਸੁਣਦੇ ਨਹੀਂ, ਉਹਦੇ ਵਿੱਚ ਚੱਲਦੇ ਨਹੀਂ ਹੈਗੇ, ਉਵੇਂ ਮੱਥਾ ਟੇਕੀ ਜਾਂਦੇ ਹਨ, ਤਾਂ ਇਹ ਗੁਰਬਾਣੀ ਦਾ ਸਤਿਕਾਰ ਨਹੀਂ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੇ, ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੈ ਕੁਸੁੱਧੇ ਜਾਹੇ। ਭਾਵ ਸ਼ਿਕਾਰ ਨੂੰ ਫੜਨ ਲਈ ਜਿਹੜਾ ਸ਼ਿਕਾਰੀ ਹੈ ਉਹ ਵੀ ਨੀਵਾਂ ਹੁੰਦਾ ਹੈ, ਛੁਪ ਕੇ ਬੈਠ ਜਾਂਦਾ ਹੈ ਕਿ ਉਹਦਾ ਸ਼ਿਕਾਰ ਕਰਨਾ ਹੈਗਾ। ਪਰ ਇੱਥੇ ਇਹ ਦੱਸਿਆ ਗਿਆ ਕਿ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਅੱਗੇ ਮੱਥਾ ਟੇਕੀ ਜਾਂਦੇ ਹਾਂ ਜਾਂ ਕੋਈ ਗੁਰਬਾਣੀ ਨੂੰ ਸਮਝ ਕੇ ਆਪਾਂ ਉਹਨੂੰ ਉਵੇਂ ਬੜੇ ਉਹਦਾ ਸਤਿਕਾਰ ਕਰਦੇ ਹਾਂ, ਪਰ ਅੰਦਰੋਂ ਆਪਾਂ ਉਸ ਚੀਜ਼ ਨੂੰ ਮੰਨਦੇ ਨਹੀਂ। ਗੁਰਬਾਣੀ ਦਾ ਜੋ ਉਪਦੇਸ਼ ਹੈ ਉਹਨੂੰ ਅੰਦਰੋਂ ਮੰਨਦੇ ਨਹੀਂ ਹੈ, ਤਾਂ ਇਹ ਤਾਂ ਫਿਰ ਉਹ ਸ਼ਿਕਾਰੀ ਵਾਲੀ ਹੀ ਗੱਲ ਹੈਗੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਿਰਦੇ ਕਪਟ ਮੁੱਖ ਗਿਆਨੀ ਝੂਠੇ ਕਹਾਂ ਬਲੋਸ ਪਾਣੀ, ਕਿ ਹਿਰਦੇ ਵਿੱਚ ਤਾਂ ਕਪਟ ਹੈ, ਮੁੱਖ ਤੋਂ ਗਿਆਨ ਦੀਆਂ ਗੱਲਾਂ ਕਰਦਾ ਹੈ। ਇਸ ਤਰ੍ਹਾਂ ਇਹ ਜਿਹੜਾ ਪਖੰਡ ਹੈ ਅੱਜ ਕੱਲ੍ਹ ਦੇਖਣ ਵਿੱਚ ਬਹੁਤ ਮਿਲਦਾ ਹੈਗਾ। ਉੱਪਰੋਂ ਬੜੇ ਬੜੇ ਪਹਿਰਾਵੇ ਪਾਏ ਹੁੰਦੇ ਹਨ, ਪਰ ਅੰਦਰ ਜਿਹੜੀ ਹੈਗੀ ਹੈ ਕੋਈ ਵੀ ਗੁਰਬਾਣੀ ਵਾਲੀ ਗੱਲ ਤਾਂ ਉਹਨਾਂ ਦੇ ਵਿੱਚੋਂ ਨਜ਼ਰ ਨਹੀਂ ਆਉਂਦੀ ਹੈ, ਸਿਰਫ ਭੇਖ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਭੇਖ ਦਿਖਾਵੇ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੋਹ ਲੀਨ। ਹੁਣ ਇਹ ਤਾਂ ਉਹੀ ਹੋਏਗਾ ਕਿ ਜਿਵੇਂ ਬਾਹਰੋਂ ਭੇਖ ਦਿਖਾਉਂਦੇ ਹੈਗੇ ਆ ਤੇ ਲੋਕਾਂ ਨੂੰ ਵਿਚਾਰੇ ਅਣਜਾਣ ਹਨ, ਉਹਨਾਂ ਨੂੰ ਫਸਾਈ ਜਾਂਦੇ ਹਨ। ਇਹ ਅਖੀਰਤ ਦਾ ਇਹ ਹੋਏਗਾ ਕਿ ਨਰਕ ਵਿੱਚ ਵਾਸ ਹੋਊਗਾ। ਨਰਕ ਦਾ ਮਤਲਬ ਇਹ ਨਹੀਂ ਕੋਈ ਹੈਲ ਹੈ ਜਾਂ ਹੈਵਨ ਹੈ। ਨਰਕ ਦਾ ਮਤਲਬ ਹੈਗਾ ਇੱਥੇ ਹੀ, ਜਿਵੇਂ ਕਿਸੇ ਕੋਈ ਸਰੀਰ ਨੂੰ ਰੋਗ ਲੱਗ ਗਿਆ ਜਾਂ ਫੈਮਿਲੀ ਵਿੱਚ ਝਗੜਾ ਹੈ ਜਾਂ ਸਟਰੈਸ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਲਾਈਫ ਵਿੱਚ ਜਿਹਨਾਂ ਦੇ ਇੰਨੀ ਸਟਰੈਸ ਹੈ ਜਾਂ ਰੋਗ ਹੈਗੇ, ਉਹ ਨਰਕ ਹੀ ਹੈਗਾ। ਅਤੇ ਜੇ ਕਿਸੇ ਦੀ ਵਧੀਆ ਲਾਈਫ ਚੱਲ ਰਹੀ ਹੈ ਤਾਂ ਹੁਕਮ ਵਿੱਚ ਚੱਲ ਰਿਹਾ ਤਾਂ ਉਹ ਸਵਰਗ ਵਿੱਚ ਹੀ ਹੈ। ਬ੍ਰਹਮ ਗਿਆਨੀ ਕੀ ਸਭ ਉੱਪਰ ਮਾਇਆ, ਬ੍ਰਹਮ ਗਿਆਨੀ ਤੇ ਕਛੂ ਬੁਰਾ ਨਾ ਪਿਆ। ਹੁਣ ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਬ੍ਰਹਮ ਗਿਆਨੀ ਦੀ ਸਾਰਿਆਂ ਉੱਪਰ ਮਾਇਆ ਹੈ ਤੇ ਬ੍ਰਹਮ ਗਿਆਨੀ ਤੇ ਕੁਛ ਵੀ ਬੁਰਾ ਨਹੀਂ ਹੁੰਦਾ, ਕਿਉਂਕਿ ਹੁਣ ਆਪਾਂ ਨੂੰ ਅਗਿਆਨਤਾ ਹੋਣ ਕਰਕੇ ਆਪਾਂ ਨੂੰ ਜੋ ਵੀ ਸੰਸਾਰ ਵਿੱਚ ਹੋ ਰਿਹਾ ਹੈ ਉਹ ਆਪਾਂ ਨੂੰ ਚੰਗਾ ਮਾੜਾ ਲੱਗਦਾ ਹੈ, ਪਰ ਜੇ ਆਪਾਂ ਹੁਕਮ ਵਿੱਚ ਚੱਲਦੇ ਹਾਂ ਤਾਂ ਕੁਛ ਵੀ ਬੁਰਾ ਨਹੀਂ ਹੈ। ਕਿਉਂਕਿ ਪਰਮੇਸ਼ਰ ਦੇ ਜਿਹੜੇ ਗੁਣ ਹੈਗੇ ਆ, ਨਿਰਵੈਰ ਹੈ, ਦਿਆਲੂ ਹੈ, ਕਿਰਪਾਲੂ ਹੈ, ਫਿਰ ਉਹ ਕਿਸੇ ਦਾ ਬੁਰਾ ਕਿਵੇਂ ਕਰ ਸਕਦਾ ਹੈ? ਜੇ ਆਪਾਂ ਬੁਰਾ ਮੰਨਦੇ ਤਾਂ ਆਪਣੀ ਇਹ ਅਗਿਆਨਤਾ ਹੈਗੀ ਹੈ। ਕਿਉਂਕਿ ਜੋ ਕੁਛ ਵੀ ਉਸਨੇ ਪੈਦਾ ਕੀਤਾ ਹੈ ਕੁਦਰਤ ਨੂੰ ਚਲਾਉਣ ਦੇ ਵਾਸਤੇ ਉਹਦੀ ਜ਼ਰੂਰਤ ਹੈ, ਪਰ ਆਪਾਂ ਨੂੰ ਗਿਆਨ ਨਾ ਹੋਣ ਕਰਕੇ ਆਪਾਂ ਉਹਨੂੰ ਸਾਨੂੰ ਦਵਾਈ ਪਾ ਕੇ ਮਾਰ ਦਿੰਦੇ ਆ। ਪਰ ਇਸ ਦੇ ਨਾਲ ਕੀ ਹੋਇਆ, ਹੁਣ ਬਿਮਾਰੀਆਂ ਨਵੀਆਂ ਤੋਂ ਨਵੀਆਂ ਪੈਦਾ ਹੋ ਰਹੀਆਂ ਹਨ, ਕਿਉਂਕਿ ਆਪਾਂ ਜਿਹੜਾ ਰੀਸਾਈਕਲ ਸਿਸਟਮ ਸੀ, ਜਿਵੇਂ ਦਰੱਖਤ ਬਹੁਤ ਕੱਟ ਦਿੱਤੇ, ਹੋਰ ਜਾਨਵਰਾਂ ਦਾ ਜਿਹੜਾ ਟੈਲੀਫੋਨ ਦੀਆਂ ਲਾਈਨਾਂ ਨਾਲ ਨੁਕਸਾਨ ਕਰ ਦਿੱਤਾ। ਪੰਜਾਬ ਵਿੱਚ ਚਿੜੀਆਂ ਹੀ ਖਤਮ ਹੋ ਗਈਆਂ, ਬਹੁਤ ਘੱਟ ਰਹਿ ਗਈਆਂ। ਪਰ ਇਸ ਤਰ੍ਹਾਂ ਜਿਹੜਾ ਸਿਸਟਮ ਹੈਗਾ ਜੋ ਕੁਦਰਤ ਦਾ ਸੀ ਉਹਦੇ ਵਿੱਚ ਆਪਾਂ ਵਿਘਨ ਪਾਇਆ ਹੈਗਾ। ਸਾਇੰਸ ਜਿਹੜੀ ਹੈਗੀ ਆ ਉਹ ਦੇਖਣ ਨੂੰ ਵਿਕਾਸ ਲੱਗਦਾ ਹੈ,
ਪਰ ਅਸਲ ਵਿੱਚ ਉਹ ਵਿਨਾਸ਼ ਹੀ ਹੁੰਦਾ ਹੈ। ਕਿਉਂਕਿ ਪਹਿਲਾਂ ਤਾਂ ਜਦੋਂ ਕੋਈ ਵੀ ਖੋਜ ਹੁੰਦੀ ਆਪਾਂ ਨੂੰ ਲੱਗਦਾ ਕਿ ਬੜਾ ਇਹ ਹੋ ਗਿਆ ਉਹ ਹੋ ਗਿਆ, ਪਰ ਲੇਟਰ ਔਨ ਜਿਹੜੇ ਉਹਦੇ ਨਤੀਜੇ ਹੈਗੇ, ਜਿਵੇਂ ਹੁਣ ਅੱਜ ਕੱਲ੍ਹ ਇੰਟਰਨੈਟ ਦਾ ਜੋ ਵੀ ਸਿਸਟਮ ਹੈ ਉਹਦੇ ਵਿੱਚ ਜੋ ਕੁਛ ਵੀ ਨਿਕਲਿਆ ਸਟਰੈਸ ਹੀ ਨਿਕਲੀ ਹੈਗੀ ਆ। ਅਤੇ ਦੂਜੇ ਪਾਸੇ ਵੀ ਕੁਛ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਹਨ, ਪਰ ਜ਼ਿਆਦਾ ਜਿਹੜਾ ਉਹਦਾ ਨੁਕਸਾਨ ਹੀ ਹੋਇਆ ਹੈ। ਹੁਣ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ, ਕਿਉਂਕਿ ਸਾਰਾ ਦਿਨ ਫੋਨ 'ਤੇ ਲੱਗਿਆ, ਕੋਈ ਕੰਪਿਊਟਰ 'ਤੇ ਲੱਗਿਆ ਹੈ, ਅਤੇ ਸੌਣ ਵੇਲੇ ਦਿਮਾਗ ਜਿਹੜਾ ਉਹੀ ਚੀਜ਼ਾਂ ਘੁੰਮੀ ਜਾਂਦੀਆਂ ਵਿੱਚ, ਅਤੇ ਨੀਂਦ ਕਿੱਥੋਂ ਆ ਜਾ, ਸਟਰੈਸ ਤਾਂ ਹੋਣੀ ਸੀਗੀ। ਇਸ ਕਰਕੇ ਜਿਹੜਾ ਪਰਮੇਸ਼ਰ ਦੀ ਮਾਇਆ ਹੀ ਹੈ ਕਿ ਉਹਨੇ ਸਾਰੀਆਂ ਚੀਜ਼ਾਂ ਪੈਦਾ ਕੀਤੀਆਂ ਹਨ। ਉਹਦੇ ਹੁਕਮ ਦੇ ਕਰਕੇ ਹੀ ਸਾਰਾ ਕੁਛ, ਸੂਰਜ ਚੰਦ ਜੋ ਵੀ ਆਪਾਂ ਨੂੰ ਸਹੂਲਤ ਵਾਸਤੇ ਮਿਲਿਆ ਹੈ, ਪਾਣੀ ਹਵਾ, ਇਹ ਆਪਾਂ ਤਾਂ ਬਣਾਈਆਂ ਨੇ ਹੈਗੀਆਂ। ਕਿਉਂਕਿ ਅੱਗੇ ਜਾ ਕੇ ਆ ਜਾਂਦਾ ਬ੍ਰਹਮ ਗਿਆਨੀ ਆ ਪਰਮੇਸ਼ਰ, ਭਰਾਵੇ ਗਿਆਨ ਦੀ ਹੀ ਦੇਣ ਹੈ, ਪਰਮੇਸ਼ਰ ਦੇ ਜਿਹੜਾ ਨਾਮ ਹੈ ਉਹਦੀ ਹੀ ਦੇਣ ਹੈਗੇ। ਇਸ ਕਰਕੇ ਕਿਉਂਕਿ ਉਹ ਕਿਰਪਾਲੂ ਆ, ਦਿਆਲੂ ਆ, ਨਿਰਵੈਰ ਹੈ, ਉਹ ਤਾਂ ਇਹ ਜਿਹੜਾ ਜੀਵ ਆਤਮਾ ਹੈਗੀ ਉਹਨੂੰ ਇੱਥੇ ਭੇਜਿਆ ਗਿਆ ਹੈਗਾ ਗਿਆਨ ਦੇ ਲੈਣ ਲਈ, ਤਾਂ ਕਿ ਉਹ ਵੀ ਬ੍ਰਹਮ ਗਿਆਨੀ ਬਣ ਸਕੇ, ਭਾਵ ਉਹਨੂੰ ਵੀ ਬ੍ਰਹਮ ਦਾ ਗਿਆਨ ਹੋ ਸਕੇ। ਔਰ ਇਹ ਵੱਖਰੀ ਗੱਲ ਹੈ ਕਿ ਇੱਥੇ ਆ ਕੇ ਮਾਇਆ ਵਿੱਚ ਫਸ ਜਾਂਦਾ ਹੈ। ਨਹੀਂ ਤਾਂ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ ਆਇਆ ਸੀ, ਪਰ ਦੂਜੇ ਕੰਮਾਂ ਵਿੱਚ, ਮਾਇਆ ਦੇ ਕੰਮਾਂ ਵਿੱਚ ਫਸ ਕੇ ਰਹਿ ਜਾਂਦਾ ਹੈ। ਪਰ ਜਿਹੜਾ ਪਰਮੇਸ਼ਰ ਹੈ ਉਹ ਤਾਂ ਸਾਰਿਆਂ ਦਾ ਭਲਾ ਹੀ ਚਾਹੁੰਦਾ ਹੈ, ਇਸ ਕਰਕੇ ਉਸ 'ਤੇ ਕੁਛ ਬੁਰਾ ਨਹੀਂ ਹੁੰਦਾ। ਅਤੇ ਮਾਇਆ ਦਾ ਮਤਲਬ ਇਹ ਹੈ ਕਿ ਹੁਣ ਜਿਹੜਾ ਇਹ ਜੀਵ ਨੂੰ ਸਰੀਰ ਵੀ ਦਿੱਤਾ ਹੈਗਾ ਹੁਕਮ ਵਿੱਚ, ਉਹ ਇਹਦੇ 'ਤੇ ਮਾਇਆ ਹੀ ਹੈ ਕਿ ਇਹਨੂੰ ਗਿਆਨ ਇੰਦਰੇ ਲਾ ਕੇ ਦਿੱਤੇ ਗਏ ਹਨ, ਹੋਰ ਪੜ੍ਹਨ ਲਈ ਗਿਆਨ ਮੌਜੂਦ ਹੈ, ਤਾਂ ਕਿ ਆਪਣੀ ਇਹ ਅੰਦਰਲੀ ਆਤਮਾ ਦੀ ਗਿਆਨ ਦੀ ਅਕਲ ਦੀ ਮਤਲਬ ਤਰੱਕੀ ਕਰ ਸਕੇ, ਆਪਣੀ ਬੁੱਧੀ ਵਧਾ ਸਕੇ। ब्रह्म ज्ञानी सदा समदर्शी, ब्रह्म ज्ञानी की दृष्टि ਅੰਮ੍ਰਿਤ ਵਰਸੀ। ਹੁਣ ਇਹ 'ਤੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ ਉਹਦੀ ਜਿਹੜੀ ਦ੍ਰਿਸ਼ਟੀ ਹੈ ਜਾਂ ਉਹ ਸਾਰਿਆਂ ਨੂੰ ਬਰਾਬਰ ਦੇਖਦਾ ਹੈਗਾ, ਅਤੇ ਉਹਦੀ ਜਿਹੜੀ ਦ੍ਰਿਸ਼ਟੀ ਉਹਦੇ ਵਿੱਚ ਅੰਮ੍ਰਿਤ ਵਰਸਦਾ ਹੈ, ਕਿਉਂਕਿ ਉਹ ਕਿਸੇ ਨੂੰ ਉੱਚਾ ਨੀਵਾਂ, ਛੋਟੀ ਜਾਤ ਦਾ, ਵੱਡੀ ਜਾਤ ਦਾ, ਉਹਦੇ 'ਤੇ ਸਾਰੇ ਬਰਾਬਰ ਹੁੰਦੇ ਹਨ। ਉਹ ਸਾਰਿਆਂ ਵਿੱਚ ਪਾਰ ਬ੍ਰਹਮ ਦਾ ਹੀ ਰੂਪ ਦੇਖਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਆਇਆ ਹੈ, ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾ ਸਗਲ ਰੇ ਨਾਰੀ, ਪੇਖਿਓ ਪ੍ਰਭ ਜੀ ਆਪਣੇ ਸੰਗੇ, ਚੁੱਕੀ ਪੀਤ ਪਰਮਾਰੀ। ਕਿ ਸਾਰਿਆਂ ਵਿੱਚ ਪਰਮੇਸ਼ਰ ਨੂੰ ਦੇਖਦਾ ਹੈਗਾ, ਅਤੇ ਆਪ ਹੁਕਮ ਦੀ ਪਿੱਛੇ ਲੱਗ ਕੇ ਚੱਲਦਾ ਹੈ, ਹੁਕਮ ਪਿੱਛੇ ਚੱਲਦਾ ਹੈ, ਅਤੇ ਪਰਮੇਸ਼ਰ ਨੂੰ ਆਪਣੇ ਨਾਲ ਮੰਨਦਾ ਹੈ। ਜੇ ਆਪਾਂ ਨਾਲ ਮੰਨਾਂਗੇ ਕਿ ਸੱਚ ਦੇ, ਕਿਉਂਕਿ ਸੱਚ ਦੀ ਸਤਾ ਕਰਕੇ ਹੀ ਹਰੇਕ ਦਾ ਜੀਵਨ ਹੈ, ਨਹੀਂ ਤਾਂ ਇਹ ਜੀਵਨ ਨਹੀਂ ਹੋ ਸਕਦਾ। ਇਸ ਕਰਕੇ ਜਦੋਂ ਇਸ ਚੀਜ਼ ਨੂੰ ਮੰਨਦਾ ਤਾਂ ਭਰਮ ਖਤਮ ਹੁੰਦਾ, ਨਹੀਂ ਤਾਂ ਭਰਮ ਨਹੀਂ ਖਤਮ ਹੁੰਦਾ ਹੈ। ਇਸ ਕਰਕੇ ਬ੍ਰਹਮ ਗਿਆਨੀ ਜਿਹੜਾ ਸਾਰਿਆਂ ਨੂੰ ਬਰਾਬਰ ਸਮਝਦਾ ਹੈ, ਅਤੇ ਹਰੇਕ ਨੂੰ ਜਿਵੇਂ ਜਿਵੇਂ ਕਿਸੇ ਨੂੰ ਗਿਆਨ ਦੀ ਲੋੜ ਹੈ ਉਹਨਾਂ 'ਤੇ ਅੰਮ੍ਰਿਤ ਬਰਸਾਉਣ, ਭਾਵ ਉਹਨਾਂ ਨੂੰ ਸੱਚ ਦਾ ਗਿਆਨ ਦੇਣ ਵਿੱਚ ਵਿਲੰਬ ਨਹੀਂ ਕਰਦਾ। ਜੇ ਕੋਈ ਪੁੱਛਦਾ ਤਾਂ ਤੁਰੰਤ ਉਹਨੂੰ ਉਸਦਾ ਜੋ ਵੀ ਗੁਰਬਾਣੀ ਅਨੁਸਾਰ ਵਾਜਬ ਜਵਾਬ ਹੁੰਦਾ ਉਹ ਦਿੰਦਾ ਹੈ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਜਿਹੜਾ ਬ੍ਰਹਮ ਗਿਆਨੀ ਉਹ ਬੰਧਨਾਂ ਤੋਂ ਮੁਕਤਾ ਹੁੰਦਾ ਹੈ। ਬੰਧਨ ਭਾਵ ਜੋ ਵੀ ਸੰਸਾਰੀ ਅਟੈਚਮੈਂਟਸ ਹੈਗੀਆਂ, ਜੋ ਸੰਸਾਰੀ ਆਲੇ ਦੁਆਲੇ ਪੁੱਤਰ ਮਿੱਤਰ ਭੈਣ ਭਰਾ ਜੋ ਵੀ ਹੈ ਉਹ ਬੰਧਨ ਹੀ ਹੈਗੇ, ਉਹਨਾਂ ਤੋਂ ਮੁਕਤ ਹੁੰਦਾ ਹੈ। ਭਾਵ ਉਹਨਾਂ ਵਿੱਚ ਰਹਿੰਦਾ ਹੋਇਆ ਵੀ ਉਹਨਾਂ ਤੋਂ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਮਾਇਆ ਵਿੱਚ ਰਹਿੰਦੇ ਹਨ, ਸਾਰਾ ਕੁਛ ਮਾਇਆ ਤੋਂ ਲੈਂਦੇ ਹਨ, ਪਰ ਫਿਰ ਵੀ ਉਹ ਤੋਂ ਉਦਾਸ, ਉਹਦੇ ਨਾਲ ਉਹਨਾਂ ਦੀ ਅਟੈਚਮੈਂਟ ਨਹੀਂ ਹੁੰਦੀ ਹੈ। ਇਸ ਕਰਕੇ ਉਹ ਬੰਧਨਾਂ ਤੋਂ ਮੁਕਤ ਹੁੰਦਾ ਹੈ। ਅਤੇ ਜਦੋਂ ਕਿਤੇ ਉਹਨੂੰ ਸੰਸਾਰ ਛੱਡਣਾ ਹੁੰਦਾ, ਜਾਂ ਕਿਤੇ ਵੀ ਜਦੋਂ ਸੱਚ ਦੀ ਗੱਲ ਕਰਨੀ ਹੁੰਦੀ ਆ, ਤਾਂ ਉਹ ਆਪਣੇ ਅਟੈਚਮੈਂਟ ਜਾਂ ਮੋਹ ਕਰਕੇ ਗੱਲ ਨਹੀਂ ਕਰੇਗਾ। ਉਹ ਸੱਚ ਦੇ ਆਧਾਰ 'ਤੇ, ਗੁਰਬਾਣੀ ਦੇ ਉਪਦੇਸ਼ ਦੇ ਆਧਾਰ 'ਤੇ ਗੱਲ ਕਰੇਗਾ। ਜਿਹੜਾ ਗਲਤ ਉਹਨੂੰ ਗਲਤ ਕਹੇਗਾ, ਜਿਹੜਾ ਠੀਕ ਉਹਨੂੰ ਠੀਕ ਕਹੇਗਾ। ਬ੍ਰਹਮ ਗਿਆਨੀ ਦੀ ਜਿਹੜੀ ਜੁਗਤੀ ਹੈ ਕਿਸੇ ਨੂੰ ਗਿਆਨ ਸਮਝਾਉਣ ਵਿੱਚ, ਉਹਦੇ ਵਿੱਚ ਉਹ ਹੇਰ ਫੇਰ ਨਹੀਂ ਕਰਦਾ ਕਿ ਐਵੇਂ ਲੋਕਾਂ ਨੂੰ ਭਰਮ ਵਿੱਚ ਫਸਾਈ ਜਾਣਾ, ਆਪਣੇ ਪਿੱਛੇ ਲਾਈ ਜਾਣਾ। ਉਹ ਸਿੱਧਾ ਸਪਸ਼ਟ ਜਵਾਬ ਦੱਸ ਦੇਗਾ।
ਤੇ ਇਸ ਤਰ੍ਹਾਂ ਉਸਦੀ ਜਿਹੜੀ ਜੁਗਤੀ ਹੈਗੀ, ਸੱਚ ਨੂੰ ਸਮਝਣ ਦੀ ਜੁਗਤੀ ਉਹ ਹੀ ਹੈ ਕਿ ਜੇ ਹੁਕਮ ਵਿੱਚ ਚੱਲਾਂਗੇ ਤਾਂ ਸੱਚ ਦੀ ਸਮਝ ਆਏਗੀ, ਤੇ ਨਹੀਂ ਚੱਲਾਂਗੇ ਤਾਂ ਨਹੀਂ ਆਊਗੀ। ਇਸ ਕਰਕੇ ਉਹ ਇਹਦੇ ਵਿੱਚ ਐਵੇਂ ਨਹੀਂ ਕਹਿੰਦਾ ਵੀ ਤੂੰ ਆਹ ਕਰਿਆ ਕਰ ਤਾਂ ਇਹਦੇ ਨਾਲ ਆਹ ਹੋ ਜਾਊਗਾ, ਇੰਨੇ ਪਾਠ ਕਰਨਾ ਤੇਰਾ ਆਹ ਹੋ ਜਾਊਗਾ। ਉਹਨੂੰ ਪਤਾ ਕਿ ਇਹਦੇ ਨਾਲ ਕੁਛ ਨਹੀਂ ਹੁੰਦਾ। ਇਸ ਕਰਕੇ ਲੋਕਾਂ ਨੂੰ ਭਰਮ ਵਿੱਚ ਨਹੀਂ ਫਸਾਉਂਦਾ, ਸਿੱਧਾ ਸਪਸ਼ਟ ਜਵਾਬ ਦਿੰਦਾ ਹੈ ਕਿ ਹੁਕਮ ਵਿੱਚ ਚੱਲੋਗੇ ਤਾਂ ਭਲਾ ਹੋ ਸਕਦਾ ਹੈ, ਨਹੀਂ ਤਾਂ ਇੱਥੇ ਫਸੇ ਰਹੋਗੇ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਜਿਹੜਾ ਬ੍ਰਹਮ ਗਿਆਨੀ ਹੁੰਦਾ ਉਹਦਾ ਭੋਜਨ ਜਿਹੜਾ ਉਹ ਗਿਆਨ ਹੁੰਦਾ ਹੈ। ਗਿਆਨ ਕਾਹਦਾ? ਸੱਚ ਦਾ, ਮਾਇਆ ਦਾ ਗਿਆਨ ਨਹੀਂ, ਸੱਚ ਦਾ ਗਿਆਨ। ਹਮੇਸ਼ਾ ਹੀ ਉਹ ਗੁਰਬਾਣੀ ਦੇ ਉਪਦੇਸ਼ ਨੂੰ ਸਮਝਦਾ ਹੈ, ਸੁਣਦਾ ਹੈ, ਉਹਦੀ ਵਿਚਾਰ ਕਰਦਾ ਰਹਿੰਦਾ ਹੈਗਾ। ਤੇ ਜਿਹੜਾ ਬ੍ਰਹਮ ਗਿਆਨੀ ਦਾ ਧਿਆਨ ਵੀ ਬ੍ਰਹਮ ਭਾਵ ਵਿੱਚ ਆਪਣੇ ਮੂਲ ਵਿੱਚ ਹੀ ਹੁੰਦਾ ਹੈ, ਕਿਉਂਕਿ ਉਹ ਆਤਮ ਧਿਆਨੀ ਹੁੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਪ ਸਵਾਰੇ ਮੈਂ ਮਿਲੇ, ਮੈਂ ਮਿਲੀਏ ਸੁਖ ਹੋਏ। ਭਾਵ ਜੀ ਆਪਣੀ ਅਗਿਆਨਤਾ ਨੂੰ ਆਪਾਂ ਗੁਰਬਾਣੀ ਦੇ ਉਪਦੇਸ਼ ਨਾਲ ਸੱਚ ਦੀ ਕਸਵੱਟੀ ਤੇ ਲਾ ਕੇ ਔਗਣਾਂ ਨੂੰ ਛੱਡੀ ਜਾਵਾਂਗੇ ਤਾਂ ਆਪਾਂ ਸਵਰ ਸਕਦਾ ਹੈ। ਹੁਣ ਇਹ ਕਿੰਨੀ ਹਾਸੋਹੀਣੀ ਗੱਲ ਹੈ ਕਿ ਵਿਕਾਰ ਜਿਹੜੇ ਹੈਗੇ, ਕਾਮ ਆ, ਕ੍ਰੋਧ ਆ, ਲੋਭ ਆ, ਮੋਹ ਆ, ਇਹ ਸਾਰੇ ਬੁਰੇ ਹਨ, ਪਰ ਫਿਰ ਵੀ ਆਪਾਂ ਇਹਨੂੰ ਹਿਰਦੇ ਵਿੱਚੋਂ ਪਤਾ ਨਹੀਂ ਕਾਹਤੇ ਕੱਢਣ ਵਿੱਚ ਆਨਾਕਾਨੀ ਕਰਦੇ ਹਨ। ਇਸਦਾ ਮਤਲਬ ਇਹ ਹੈ ਕਿ ਆਪਾਂ ਨੂੰ ਗਿਆਨ ਨਹੀਂ ਹੈ। ਜੇ ਆਪਾਂ ਨੂੰ ਪਤਾ ਹੈ ਵੀ ਜੇ ਕ੍ਰੋਧ ਕਰਨਾ ਕਿਹੜਾ ਚੰਗਾ ਹੁੰਦਾ ਹੈ, ਰਾਈਟ, ਜੇ ਕ੍ਰੋਧ ਕਰਦੇ ਹਾਂ ਤਾਂ ਉਹਦੇ ਨਾਲ ਰਿਸ਼ਤੇ ਟੁੱਟ ਜਾਂਦੇ ਹਨ। ਤੇ ਇਸ ਕਰਕੇ ਜੇ ਆਪਾਂ ਇਹਨਾਂ ਵਿਕਾਰਾਂ ਨੂੰ ਆਪਣੇ ਅੰਦਰੋਂ ਕੱਢਣ ਦੀ ਕੋਸ਼ਿਸ਼, ਉਹ ਕੱਢ ਸਿਰਫ ਗੁਰਬਾਣੀ ਦੇ ਉਪਦੇਸ਼ ਦੁਆਰਾ ਹੀ ਹੋ ਸਕਦੇ ਆ, ਹੋਰ ਕੋਈ ਤਰੀਕਾ ਨਹੀਂ ਹੈਗਾ। ਇਸ ਕਰਕੇ ਜਿਹੜਾ ਬ੍ਰਹਮ ਗਿਆਨੀ ਹੁੰਦਾ ਉਹਦਾ ਜਿਹੜਾ ਧਿਆਨ ਹੁੰਦਾ ਉਹ ਸੱਚ ਨੂੰ ਸਮਝਣ ਵਿੱਚ ਹੀ ਲੱਗਾ ਰਹਿੰਦਾ ਹੈ। ਇਸ ਕਰਕੇ ਉਹਦਾ ਜਿਹੜਾ ਧਿਆਨ ਉਹ ਬ੍ਰਹਮ 'ਚ ਹੈਗਾ, ਕਿਉਂਕਿ ਉਹ ਸਮਝਦਾ ਹੈ ਕਿ ਬ੍ਰਹਮ ਦਿਸੇ ਬ੍ਰਹਮ ਸੁਣੀਏ, ਏਕੋ ਏਕ ਬਖਾਣੀਏ, ਆਤਮ ਪਸਾਰਾ ਕਰਨ ਹਾਰਾ ਏਕ ਬਿਨਾ ਨਹੀਂ ਜਾਣੀਏ। ਉਹ ਦੇਖਦਾ, ਉਹਨੂੰ ਸਮਝ ਆ ਕਿ ਸਾਰਿਆਂ ਵਿੱਚ ਬ੍ਰਹਮ ਹੈ, ਪਰ ਅਗਿਆਨਤਾ ਕਰਕੇ ਉਹਨਾਂ ਦੇ ਵਿੱਚ ਇੱਛਾਵਾਂ ਪੈਦਾ ਹੋਣ ਕਰਕੇ ਉਹਨਾਂ ਨੇ ਸਰੀਰ ਧਾਰਨ ਕੀਤੇ ਹਨ। ਇਸ ਕਰਕੇ ਉਹ ਸਰੀਰਾਂ ਦੀ ਬਜਾਏ ਉਹ ਜੋਤ ਵੱਲ ਦੇਖਦਾ ਹੈ। ਜੋਤ ਵੱਲ ਦੇਖਣ ਕਰਕੇ ਉਸਦਾ ਧਿਆਨ ਸੱਚ ਵਿੱਚ ਹੀ ਰਹਿੰਦਾ ਹੈ। ਉਸ ਨੂੰ ਗਿਆਨ ਹੈ ਕਿ ਜਿੰਨੇ ਵੀ ਜੀਵ ਹੈ, ਸਾਰਾ ਜੋ ਸੰਸਾਰ ਹੈ, ਇਹ ਵਿਸ਼ਵ ਸੰਸਾਰ ਨੂੰ ਦੇਖਦੇ ਇਹ ਹਰ ਕਾ ਰੂਪ ਹੈ, ਕਿ ਸਾਰਾ ਪਰਮੇਸ਼ਰ ਦਾ ਹੀ ਰੂਪ ਹੈਗਾ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਸਗਲ ਸਮਗਰੀ ਜਾਕਾ ਤਨਾ ਆਪਨ ਜਸ ਆਪ ਹੀ ਸੁਣ। ਤਿੰਨ ਲੋਕ ਵਿੱਚ ਜਿਹੜੀ ਮਾਇਆ ਹੀ ਹੈ, ਕਿਉਂਕਿ ਮਾਇਆ ਬ੍ਰਹਮ ਰਮੈ ਸਦ ਸੰਗ, ਕਿਉਂਕਿ ਹਮੇਸ਼ਾ ਇਹ ਇੱਕ ਦੂਸਰੇ ਨਾਲ ਦੋਨੇ ਚੀਜ਼ਾਂ ਰਹਿੰਦੀਆਂ ਹਨ। ਪਰ ਜਿਹੜਾ ਕੋਈ ਮਾਇਆ ਤੋਂ ਉੱਪਰ ਉੱਠ ਜਾਂਦਾ ਹੈ ਉਹ ਬ੍ਰਹਮ ਤੋਂ ਪੂਰਨ ਬ੍ਰਹਮ ਬਣ ਜਾਂਦਾ ਹੈ, ਤੇ ਪੂਰਨ ਬ੍ਰਹਮ ਤੋਂ ਫਿਰ ਉਹ ਗਾਂ ਅੱਗੇ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ, ਜੀ ਉਹ ਭਾਵ ਸ਼ਬਦ ਵਿੱਚ ਸਮਾ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜੀਵਤ ਮਰੋ ਮਰੋ ਫੁਨ ਜੀਵੋ, ਐਸੇ ਸੁਨ ਸਮਾਇਆ, ਅੰਜਨ ਮੈਂ ਨਿਰੰਜਨ ਰਹੀਏ, ਬਹੁਰ ਨ ਭਾਵ ਜਲ ਪਾਇਆ। ਭਾਵ ਜਿਹੜੇ ਜਿਉਂਦੇ ਜੀ ਆਪਣੀ ਇੱਛਾਵਾਂ ਤਿਆਗ ਦਿੰਦੇ ਹਨ ਅਤੇ ਹੁਕਮ ਵਿੱਚ ਚੱਲਦੇ ਹਨ, ਉਹ ਜਿਉਂਦੇ ਜੀਵ ਹੀ ਸੱਚ ਵਿੱਚ ਸਮਾ ਜਾਂਦੇ ਹਨ। ਤੇ ਕਿਉਂਕਿ ਉਹਨਾਂ ਨੇ ਸੱਚ ਨੂੰ ਹੀ ਆਪਣਾ ਸਭ ਕੁਛ ਮੰਨਿਆ ਹੁੰਦਾ ਹੈ, ਹੁਕਮ ਵਿੱਚ ਚੱਲਦੇ ਹਨ, ਇਸ ਕਰਕੇ ਉਹਨਾਂ ਨੂੰ ਮੁੜ ਮੁੜ ਕੇ ਇਹ ਜਿਹੜਾ ਭਵਜਲ ਜਗਤ ਸੰਸਾਰ ਹੈ ਇਹਦੇ ਵਿੱਚ ਨਹੀਂ ਆਉਣਾ ਪੈਂਦਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਨਮੁਖ ਦੇਹੀ ਭਰਮ ਪਤਾਰੋ, ਦੁਰਮਤ ਮਰੇ ਨਿਤ ਹੋਏ ਖਵਾਰੋ। ਭਾਵ ਜਿਹੜਾ ਮਨਮੁਖ ਹੁੰਦਾ ਉਹਦੀ ਦੇਹੀ ਅਗਿਆਨਤਾ ਵਾਲੀ ਹੁੰਦੀ ਹੈ, ਤੇ ਉਹਦਾ ਗਿਆਨ ਹੀ, ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਕਲਯੁਗ ਰਥ ਅਗਨ ਕਾ ਕੂੜ ਅੱਗੇ ਥਵਾਓ, ਕਿ ਕਲਪਨਾ ਦੇ ਯੁੱਗ ਵਿੱਚ ਜਿਹੜਾ ਝੂਠ ਰਥ ਨੂੰ ਚਲਾਉਣ ਵਾਲਾ ਹੁੰਦਾ ਹੈ, ਭਰਮ ਹੁੰਦਾ ਹੈ। ਇਸ ਕਰਕੇ ਦੁਰਮਤ ਦੇ ਕਰਕੇ ਉਹ ਰੋਜ਼ ਰੋਜ਼ ਖੁਆਰ ਹੁੰਦਾ ਹੈ, ਮੁੜ ਮੁੜ ਜੰਮਦਾ ਮਰਦਾ ਹੈ। ਪਰ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ, ਬ੍ਰਹਮ ਦੇ ਗਿਆਨ ਨੂੰ ਲੈਂਦਾ ਹੈ, ਉਹਦੀ ਜਿਹੜੀ ਦੇਹੀ ਹੈ, ਕਾਂਚਨ ਦੇਹੀ ਸ਼ਬਦ ਬਤਾਰੋ, ਆਂਦਨ ਭੋਗ ਭੋਗੇ ਹਰਸ਼ ਪਿਆਰੋ, ਕਿ ਉਹਦੀ ਜਿਹੜੀ ਦੇਹੀ ਹੈ ਉਹ ਸ਼ਬਦ ਹੁੰਦੀ ਹੈ, ਸੱਚ ਹੁੰਦੀ ਹੈ, ਤੇ ਉਹ ਹਮੇਸ਼ਾ ਹੀ ਸੱਚ ਦੇ ਹੁਕਮ ਵਿੱਚ ਚੱਲਦਾ ਹੈ। ਤੇ ਬ੍ਰਹਮ ਗਿਆਨੀ ਦਾ ਭੋਜਨ ਗਿਆਨ ਉਹ ਲੈਂਦਾ ਰਹਿੰਦਾ ਹੈ।
ਅਤੇ ਭੋਜਨ ਗਿਆਨ ਲੈਣ ਦੇ ਲਈ ਉਸਨੂੰ ਬ੍ਰਹਮ ਵਿੱਚ ਹੀ ਧਿਆਨ ਰੱਖਣਾ ਪੈਂਦਾ ਹੈ। ਇਸ ਤਰ੍ਹਾਂ ਬ੍ਰਹਮ ਗਿਆਨੀ ਦਾ ਭੋਜਨ ਗਿਆਨ ਤੇ ਉਹਦਾ ਧਿਆਨ ਵੀ ਬ੍ਰਹਮ ਵਿੱਚ ਰਹਿੰਦਾ ਹੈ। ਕਿਉਂਕਿ ਧੁਨ ਮੈਂ ਧਿਆਨ ਮੈਂ ਜਾਣਿਆ ਗੁਰਮੁਖੀ ਕਥਾ ਕਹਾਣੀ। ਕਿਉਂਕਿ ਧੁਨ ਵਿੱਚ ਧਿਆਨ ਤੋਂ ਹੀ ਪਤਾ ਲੱਗਦਾ ਹੈ ਕਿ ਜਿਹੜਾ ਗੁਰਮੁਖ ਹੈ, ਇਹਦੀ ਜਿਹੜੀ ਕਹਾਣੀ ਜਾਂ ਬ੍ਰਹਮ ਗਿਆਨੀ ਦੀ ਕਹਾਣੀ ਹੈ ਉਹ ਕਥਾ ਕਹਾਣੀ ਹੈ। ਇੱਕ ਹੋਰ ਬਚਨ ਵੀ ਆਉਂਦਾ ਹੈ, ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋਤ ਰਾਮ ਪ੍ਰਗਾਸਾ ਬਿਰਲੇ ਗੁਰਮੁਖੀ ਜਾਣੀ। ਭਾਵ ਇਹ ਰਾਜਾ ਰਾਮ ਦੀ ਕਹਾਣੀ ਹੈਗੀ ਹੈ, ਹਰੇਕ ਦੀ ਕਹਾਣੀ ਹੈਗੀ ਹੈ। ਇੱਕ ਰਾਜਾ ਇੱਕ ਰਾਮ, ਜਿਹੜਾ ਰਾਮ ਉਹ ਸੰਸਾਰ ਵਿੱਚ ਵਸਿਆ ਹੈ, ਜਿਹੜਾ ਰਾਜਾ ਹੈ ਉਹ ਸੰਸਾਰ ਤੋਂ ਬਾਹਰ ਰਹਿੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਬ੍ਰਹਮ ਗਿਆਨ ਨੂੰ ਹੀ ਰਾਜਾ ਰਾਮ ਕਿਹਾ ਗਿਆ ਹੈ। ਜਦੋਂ ਰਾਮ ਨੂੰ ਸੱਚ ਦਾ ਗਿਆਨ ਹੋ ਜਾਂਦਾ ਤਾਂ ਉਹ ਰਾਜਾ ਰਾਮ ਬਣ ਜਾਂਦਾ ਹੈ। ਭਾਵ ਜਦੋਂ ਰਾਮ ਸ਼ਬਦ ਵਿੱਚ ਸਮਾ ਜਾਂਦਾ ਤੇ ਉਹ ਰਾਜਾ ਰਾਮ ਬਣ ਜਾਂਦਾ ਹੈ। ਤੇ ਕਿਉਂਕਿ ਨਰਪਤ ਇੱਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ, ਅਛਰਤ ਰਾਜ ਵਿਛਰਤ ਦੁੱਖ ਪਾਇਆ ਸੋਗਤ ਪਈ ਹਮਾਰੀ। ਆਪਾਂ ਸਾਰੇ ਰਾਜੇ ਹੀ ਹੈ, ਪਰ ਆਪਾਂ ਨੂੰ ਨੀਂਦ ਆਉਣ ਕਰਕੇ, ਅਗਿਆਨਤਾ ਕਰਕੇ, ਇੱਛਾ ਪੈਦਾ ਹੋਣ ਕਰਕੇ ਆਪਾਂ ਆਪਣੇ ਸਿੰਘਾਸਨ ਤੇ ਸੁੱਤੇ ਪਏ ਹਾਂ। ਤੇ ਸੁੱਤੇ ਪਏ ਹੋਣ ਕਰਕੇ ਸੁਪਨਾ ਦੇਖਦੇ ਹਾਂ। ਸੁਪਨੇ ਦੇ ਵਿੱਚ ਮਾਇਆ ਦੇ ਵਿੱਚ ਆਪਾਂ ਫਸੇ ਹੋਏ ਹਾਂ। ਪਰ ਜੇ ਆਪਾਂ ਗੁਰਬਾਣੀ ਦਾ ਗਿਆਨ ਲੈ ਲਈਏ ਤਾਂ ਆਪਾਂ ਜਾਗ ਸਕਦੇ ਹਾਂ। ਕਿਉਂਕਿ ਗੁਰਬਾਣੀ ਦਾ ਵਚਨ ਹੈ, ਸਿਮਰ ਸਿਮਰ ਸੋਇਆ ਮਨ ਜਾਗ ਆਈ। ਭਾਵ ਜਿਵੇਂ ਜਿਵੇਂ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨਾਂਗੇ, ਉਸ 'ਤੇ ਚੱਲਾਂਗੇ, ਜਿਹੜਾ ਇਹ ਸੁੱਤਾ ਹੋਇਆ ਮਨ ਹੈਗਾ ਇਹ ਜਾਗ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਮਨ ਸੋਇਆ ਮਾਇਆ ਵਸਮਾਦ, ਇਸ ਗ੍ਰਹਿ ਮੈਂ ਜੋ ਜਾਗਤ ਰਹਿ ਸਾਵਤ ਵਸਤ ਆਪਣੀ ਰਹਿ। ਭਾਵ ਜਿਹੜਾ ਮਨ ਹੈਗਾ ਇਹ ਮਾਇਆ ਦੇ ਸਵਾਦਾਂ ਕਰਕੇ ਸੋਇਆ ਪਿਆ ਹੈਗਾ, ਸੁੱਤਾ ਪਿਆ ਹੈਗਾ। ਪਰ ਜੇ ਇਸ ਭਾਵਜਲ ਸੰਸਾਰ ਵਿੱਚ ਜੇ ਕੋਈ ਜਾਗਦਾ ਰਹੇ, ਭਾਵ ਹੁਕਮ ਨਾਲ ਜੁੜ ਜਾਵੇ ਤਾਂ ਉਹ ਜਾਗ ਪੈਂਦਾ ਹੈ ਅਤੇ ਉਹ ਆਪਣੀ ਜਿਹੜੀ ਸਾਬਤ ਅਵਸਥਾ ਹੈ, ਸੱਚ ਨਾਮ ਜਾਂ ਬ੍ਰਹਮ ਗਿਆਨ ਉਹ ਲੈ ਸਕਦਾ ਹੈ। ਇਸ ਤਰ੍ਹਾਂ ਉਹ ਵੀ ਬ੍ਰਹਮ ਗਿਆਨੀ ਬਣ ਸਕਦਾ ਹੈ। ਸਿਰਫ ਸਾਨੂੰ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਸ 'ਤੇ ਚੱਲਣ ਦਾ ਵੀ ਇੱਕ ਲਾਭ ਹੈ। ਅਤੇ ਇਸ ਤਰ੍ਹਾਂ ਸਾਰੇ ਹੀ ਆਪਾਂ ਆਪਣੇ ਨਿੱਜ ਘਰ ਵਿੱਚ ਜਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।